अ वेरी गुड मॉर्निंग टू ऑल ऑफ यू। बेटे अपना अज सैकेंड लैक्चर है पंजाबी का। ओके, और आप अज पढ़ना है चैप्टर 7 से तुहाडा अलोप हो गई खेडा पोईम है। ठीक है बच्चे, अलोप हो गई खेडा का की मतलब है कि जिस तरह देखो अजकल बच्चे जड़े ने आउटडोर गेम्स बहुत घट खेडते हैं, इनडोर गेम्स खेडते हैं, फोन के उपर गेम्स खेडते हैं। ठीक है, और जड़िया साड़िया खेडा ने सानू वो खेडनिया चाहिए ने, जड़िया साड़िया पुरानिया खेडा ने उन्होंने सानू जरूर खेलना चाहिए। जिस तरह असं कोई दौड़ ही लाने साढ़े दौड़ लाने के नाल साढ़े शरीर के कई चीज़ा जड़िया ने, कई सैल्स जो टुटते हैं और कई सैल्स जड़े ने बनते हैं। ठीक है, और जोड़ा साडा शरीर वो भी तंदुरुस्त रहा है। ठीक है, प्लस साढ़े शरीर के एनर्जी भी आती है, फिट भी रहा है। और बच्चे अगर आप फोन के उपर गेम्स खेलते हैं, ठीक है, उन्हें की हों सिर्फ साडा थंब चलता है। ठीक है, थंब या फिंगर वो तुम यूज़ करते जे, बाकी की है तो सिर्फ अपन अखा लगाते जे। ठीक है, निगाह ही लगाते हो उनके बच्चे थोड़ा की है आईसाइड वीक हो रही है। ओके, और बच्चे ये बहुत वीडी प्रॉब्लम है। ठीक है, और सानू जड़ा है इनडोर गेम्स बिल्कुल नहीं खेलनिया चाहिए, सानू जड़ी है आउटडोर गेम खेलनी चाहिए है, सानू ग्राउंड के जाके खेलना चाहिए है। ठीक है बच्चे, यही जड़ी है खेडा के उपर ही पोईम लिखी गई है। चलो पढ़ते हैं। गुल्ली डंडा अड्डी टप्पा, रस्सी टप्पीए मार छड़प्पा, खेडते सी कदे कोटला छुपा की, अलोप हो गई हुई खेडा की रह गया बाकी। जड़ा कवि है वह की कह रहा है कि गुल्ली डंडा, तुसी नाम तो सुने होना गुल्ली डंडे का। ठीक है, अपने मम्मी पापा ने पूछना, उन्होंने पता होएगा गुल्ली डंडा अड्डी टप्पा। ठीक है, गुल्ली डंडा बच्चे की करते सी, एक छोटी जी बना लेंदे सी गुल्ली। ठीक है, एक डंडा ला लेंदे सी और उन्हों जड़ी गुल्ली हुंदी है उन्हों नीचे रख लेंदे सी और डंडे दे नाल उन्हों उन्हों एक साइड थोड़ा कट किया हुंदा है। ठीक है, थोड़ा उन्हों जिस तरह साडे साड़ी पेंसिल की निब हुंदी है अगों इस तरह का रख्या हुंदा है, और जो उन्हों रखते हैं और जिहड़ी निब वाली साइड हुंदी है उनके उपर पहले जिहड़ा डंडा है उन्हों टच करते हैं और उपर नूं आती है, फिर उन्हों जिहड़ा डंडे नाल घुमा के मारते हैं और वह दूर चल जाती है। ठीक है, इस तरह जिहड़ी गुल्ली डंडा खेलते हैं, अपने मदर फादर नूं पुछो, उन्होंने ज़्यादा पता होएगा इस चीज़ बारे। अड्डी टप्पा मीनस जिहड़े बच्चे स्टैपू खेलते हैं उन्होंने तो पता है तुहानूं। ठीक है, रस्सी टप्पीए मार छड़प्पा, रस्सी टप्पदे ने, रस्सी टप्पनी आती है ना उस तरह रस्सी टप्पनी है। कोटला छपाकी, बच्चे कोटला छपाकी दे विच की हुंदा है कि जिस तरह 6 और 7 होंगे ने। ठीक है, और 6-7 जने की करते हैं कि वो एक सर्कल बना लेंगे ने, सर्कल दे विच वो बैठ जाते हैं। ठीक है, जिस तरह एक सर्कल बनाया है, सर्कल दे उन्होंने सर्कल बना के बैठ जाना है, अंदर वाली साइड नूं मूँह करके उन्होंने हैड डाउन करके बैठ जाना है। ठीक है, और एक जने ने आना है और एक जने ने की करना है, उन्हें बोलना है कि कोटला छपाकी इदा सौंग है बोलते हैं, और उन्हें जड़ा आ उन्हें बार बार सर्कल दे घूमना है। ठीक है, और उन्होंने एक जने टच करना है, एक जने टच करके भज जाना है, जिन्होंने टच किया होगा उन्हें उन्होंने पिछों जाके टच करना है, फड़ना है उन्होंने। ठीक है, इस तरह बच्चे गेमां खेलिया जांदियां सी। कवि की कह रहा है कि गुल्ली डंडा अड्डी टप्पा रस्सी टप्पीए मार छड़प्पा, कि कहिंदा कि जिहड़ी गुल्ली डंडा है अड्डी टप्पा है, जिस तरह असीं रस्सी टप्पदे सी, ठीक है, जंप लैके रस्सी टप्पदे सी, खेडदे सी कदे कोटला छपाकी, अलोप हो गई हैं की रह गया बाकी की। अजकल दे जिहड़े बच्चे ने वो ये गेम्स बिल्कुल नहीं खेलते, तो ये जिहड़ियां गेमां ने अलोप हो गई ने, पता नहीं कितने छिप ही गई ने, इन्हां नूं कोई खेलदा ही नहीं है, तो पिछे दसो सानू कि पिछे की रह गया है। ठीक है, कबड्डी कबड्डी खो खो लुकन मिची खेडन दा मूँह, हुण कबड्डी तो तुहानू पता है, खो खो का भी पता है। ठीक है, कबड्डी जड़े आ वो बॉयज़ खेलते हैं, खो खो गर्ल्स खेलदियां ने, लुकन मिची खेडन दा मूँह बच्चे लुकन मिची खेलते हैं। जिस तरह मान लो एक जने की टर्न होंदी है, वह अपनी जाता है कितने बाहर जाता है, उत्थे काउंटिंग करता है। ठीक है, बाकी जने सारे छुप जाते हैं, वो जदों आता है वो टर्न बाय टर्न सारे लभदा है। ठीक है, लुकन मिच ही खेडन का मूँह, मैं सारे बच्चों नूं इस चीज़ का मूँह हुंदा है, इस गेम का खास करके सारे नूं मूँह हुंदा है कि सारे जड़े आने वो ये गेम आम ही बच्चे खेलते हैं। ठीक है, तुसीं भी खेलते होवोगे। आओ यारो आपां खेडनी है हाकी, अलोप हो गई हैं खेडां की रह गया बाकी। कह रहा है कि आओ यारो आ जाओ दोस्तों सारे कि आपां जड़ी है हाकी खेडनी है। हाकी का पता है ना, एक हाकी हुंदी है और एक बॉल हुंदी है, उहदे नाल उह खेलदे ने। ठीक है, आपां हाकी खेलनी है। तो कह रहा है कबड्डी कबड्डी खो खो
ਲੁਕਣ ਮੀਚੀ ਖੇਡਣ ਦਾ ਮੋਹ ਕਿ ਕਬੱਡੀ ਖੋ ਖੋ ਲੁਕਣ ਮੀਚੀ ਹਾਕੀ ਇਹ ਸਾਰਾ ਕੁਛ ਕੀ ਹੈ ਅਲੋਪ ਹੋ ਗਈਆਂ ਖੇਡਾਂ ਕੀ ਰਹਿ ਗਿਆ ਬਾਕੀ ਕਿ ਇਹ ਸਾਰੀਆਂ ਦੀਆਂ ਸਾਰੀਆਂ ਗੇਮਸ ਜਿਹੜੀਆਂ ਨੇ ਉਹ ਅਲੋਪ ਹੋ ਗਈਆਂ ਨੇ ਅਤੇ ਸਾਨੂੰ ਦੱਸੋ ਕਿ ਪਿੱਛੇ ਕੀ ਰਹਿ ਗਿਆ ਹੈ ਓਕੇ ਕਿੱਕਲੀ ਬਾਂਦਰ ਕਿੱਲਾ ਪਿੱਠੂ ਲਾਉਣਾ ਕੁਸ਼ਤੀ ਲਾਉਣਾ ਇਹ ਸਾਡੇ ਵਿਰਸੇ ਦੀ ਝਾਕੀ ਅਲੋਪ ਹੋ ਗਈਆਂ ਖੇਡਾਂ ਕੀ ਰਹਿ ਗਿਆ ਬਾਕੀ ਕੀ ਉਹ ਕਹਿ ਰਿਹਾ ਕਿੱਕਲੀ ਜਿਹੜੀਆਂ ਗਰਲਸ ਦੋ ਜਣੀਆਂ ਆਪਣੇ ਹੈਂਡਸ ਨੂੰ ਜਿਹੜੀਆਂ ਉਹ ਪਕੜ ਲੈਂਦੀਆਂ ਨੇ ਘੁੱਟ ਕੇ ਔਰ ਘੁੰਮਦੀਆਂ ਨੇ ਜਿਸ ਤਰ੍ਹਾਂ ਸਾਵਣ ਦੇ ਮਹੀਨੇ ਦੇ ਵਿੱਚ ਕਿੱਕਲੀ ਪਾਉਂਦੀਆਂ ਨੇ ਹੈ ਨਾ ਉਹ ਚੀਜ਼ ਬਾਂਦਰ ਕਿੱਲਾ ਬੱਚੇ ਬਾਂਦਰ ਕਿੱਲਾ ਕੀ ਹੁੰਦਾ ਹੈ ਕਿ ਉਹ ਇੱਕ ਕੀ ਕਰਦੇ ਨੇ ਕਿੱਲਾ ਲੈ ਕੇ ਉਹਦੇ ਨਾਲ ਉਹ ਕੋਈ ਚੀਜ਼ ਬੰਨ੍ਹ ਦਿੰਦੇ ਨੇ ਜਿਸ ਤਰ੍ਹਾਂ ਕੋਈ ਰੱਸੀ ਵਗੈਰਾ ਬੰਨ੍ਹ ਦਿੰਦੇ ਨੇ ਔਰ ਉਹ ਕਿੱਲੇ ਦੇ ਲਾਗੇ ਲਾਗੇ ਜਿੰਨੀਆਂ ਚੱਪਲਸ ਹੁੰਦੀਆਂ ਜਿੰਨੇ ਸ਼ੂਜ਼ ਹੁੰਦੇ ਉਹ ਇਕੱਠੇ ਕਰ ਦਿੰਦੇ ਨੇ ਜਿਸ ਤਰ੍ਹਾਂ ਮੰਨ ਲਓ ਕਿ 7 ਬੱਚੇ ਖੇਡਦੇ ਪਏ ਨੇ 7 ਬੱਚੇ ਉਹਨੇ ਬੱਚਿਆਂ ਨੇ ਕੀ ਕਰਨਾ ਹੈ ਕਿ ਆਪਣੀਆਂ ਜਿਹੜੀਆਂ ਚੱਪਲਸ ਨੇ ਠੀਕ ਹੈ ਸਲਿੱਪਰ ਜਿਹੜੇ ਨੇ ਉਹਨਾਂ ਨੇ ਉਹਦੇ ਨੇੜੇ ਨੇੜੇ ਜਿਹੜੇ ਇਕੱਠੇ ਕਰ ਦੇਣੇ ਨੇ ਠੀਕ ਹੈ ਔਰ ਇੱਕ ਜਾਣੇ ਨੇ ਉਹ ਜਿਹੜਾ ਕਿੱਲੇ ਦੇ ਨਾਲ ਰੱਸੀ ਬੰਨੀ ਹੁੰਦੀ ਉਹਨੂੰ ਫੜਿਆ ਹੁੰਦਾ ਆ ਔਰ ਦੂਸਰੇ ਕੀ ਕਰਦੇ ਆ ਉਹਨਾਂ ਨੇ ਸਿਰਫ ਉਹ ਜਿਹੜੇ ਸਲਿੱਪਰ ਹੁੰਦੇ ਨਾ ਜਿਹੜੀਆਂ ਚੱਪਲਾਂ ਹੁੰਦੀਆਂ ਨੇ ਉਹਨਾਂ ਨੂੰ ਆਪਣੇ ਵੱਲ ਖਿੱਚਣਾ ਹੁੰਦਾ ਹੈ ਮੀਨਸ ਆਪਣੀ ਆਪਣੀ ਚੱਪਲ ਜਿਹੜੀ ਲੈਣੀ ਹੁੰਦੀ ਹੈ ਇਸ ਤਰ੍ਹਾਂ ਕੀ ਕਰਦੇ ਨੇ ਉਹ ਕੋਈ ਇੱਧਰੋਂ ਆ ਕੇ ਛੇੜਦਾ ਕੋਈ ਇੱਧਰੋਂ ਆ ਕੇ ਛੇੜਦਾ ਕਿ ਚੱਪਲਾਂ ਜਿਹੜੀਆਂ ਨੇ ਉਹ ਅਸੀਂ ਇੱਕ ਖਿੱਚ ਕੇ ਆਪਣੇ ਆਪਣੇ ਵੱਲ ਜਿਹੜਾ ਫੜ ਕੇ ਰੱਸੀ ਖੜਾ ਹੁੰਦਾ ਹੈ ਉਹਨਾਂ ਨੂੰ ਨਹੀਂ ਫੜਨ ਦਿੰਦਾ ਠੀਕ ਹੈ ਇਹ ਹੁੰਦੀ ਬੱਚੇ ਬੰਦਰ ਕਿੱਲੇ ਵਾਲੀ ਪਿੱਠੂ ਲਾਉਣਾ ਕੁਸ਼ਤੀ ਲਾਉਣਾ ਮੀਨਸ ਕਿ ਪਿੱਠੂ ਲਾਉਣਾ ਕਿ 7 ਜਾਂ 8 ਜਿਹੜੀਆਂ ਨੇ ਉਹ ਇੱਟਾਂ ਬੱਚੇ ਲੈ ਲੈਂਦੇ ਨੇ ਠੀਕ ਹੈ ਜਾਂ ਅੱਜ ਕੱਲ੍ਹ ਤਾਂ ਮੇਰੇ ਆਈ ਥਿੰਕ ਕੁਛ ਹੋਰ ਵੀ ਲੈ ਲੈਂਦੇ ਹੋਣਗੇ ਬਾਕੀ ਇੰਨਾ ਕਿ ਉਸ ਟਾਈਮ 'ਤੇ ਕੀ ਕਰਦੇ ਸੀ 7 ਜਾਂ 8 ਜਾਂ ਜਿੰਨੀਆਂ ਵੀ ਇੱਟਾਂ ਲੈ ਲੈਂਦੇ ਸੀ ਉਹਨਾਂ ਨੂੰ ਉੱਪਰ ਉੱਪਰ ਰੱਖੀ ਜਾ ਰਹੇ ਆ ਠੀਕ ਹੈ ਰੱਖ ਕੇ ਕੀ ਹੁੰਦਾ ਹੈ ਕਿ ਇੱਕ ਜਣਾ ਜਿਹੜਾ ਆ ਉਹਨੇ ਕੀ ਕਰਨਾ ਆ ਇੱਕ ਜਣੇ ਦੀ ਟਰਨ ਹੋਣੀ ਆ ਬਾਕੀ ਮੰਨ ਲਓ 6 ਜਾਂ 7 ਜਣੇ ਨੇ ਉਹਨਾਂ ਨੇ ਦੂਰ ਦੂਰ ਖੜ੍ਹੇ ਹੋਣਾ ਆ ਠੀਕ ਆ ਔਰ ਕੀ ਕਰਨਾ ਆ ਉਹਨੇ ਬੋਲ ਦੇ ਨਾਲ ਜਿਹੜਾ ਇੱਕ ਜਣਾ ਹੋਏਗਾ ਜਿਹੜਾ ਪਲੇਅਰ ਹੋਏਗਾ ਉਹਨੇ ਇੱਕ ਜਣੇ ਨੇ ਕੀ ਕਰਨਾ ਹੈ ਕਿ ਬੋਲ ਲੈਣੀ ਹੈ ਔਰ ਬੋਲ ਜਿਹੜੀ ਹੈ ਉਹ ਇੱਟਾਂ ਵੱਲ ਨੂੰ ਚਲਾਉਣੀ ਹੈ ਠੀਕ ਹੈ ਔਰ ਉਹਦੇ ਕੋਲ 3 ਚਾਂਸ ਹੁੰਦੇ ਨੇ ਉਹਨੇ ਕੀ ਕਰਨਾ ਹੈ ਕਿ ਜਦੋਂ ਵੀ ਬੋਲ ਉਹਨੂੰ ਭੇਜੀ ਇੱਟਾਂ ਵੱਲ ਨੂੰ ਭੇਜਣੀ ਹੈ ਠੀਕ ਹੈ ਅਗਰ ਤਾਂ ਉਹ ਇੱਟਾਂ ਦੇ ਉੱਪਰ ਟੱਚ ਹੋ ਕੇ ਇੱਟਾਂ ਥੱਲੇ ਡਿੱਗ ਗਈਆਂ ਜਾਂ ਇੱਟਾਂ ਦੇ ਵਿੱਚ ਥੋੜ੍ਹੀ ਬਹੁਤੀ ਹਿਲਚੁਲ ਹੋਈ ਠੀਕ ਹੈ ਫਿਰ ਠੀਕ ਹੈ ਅਗਰ ਨਹੀਂ ਹੋਈ ਉਹਨੂੰ ਦੁਬਾਰਾ ਬੋਲ ਮਿਲੇਗੀ ਉਹ ਫਿਰ ਲਾਏਗਾ ਅਗਰ ਨਹੀਂ ਹੋਏ ਫਿਰ ਤੀਜੀ ਵਾਰ ਫਿਰ ਕਰੇਗਾ ਠੀਕ ਹੈ 3 ਟਰਨ ਹੁੰਦੀਆਂ ਨੇ ਉਹਦੀਆਂ ਕੀ ਹੋਏਗਾ ਜਦੋਂ ਵੀ ਉਹਨੂੰ ਟੱਚ ਹੋ ਗਈ ਇੱਟਾਂ ਦੇ ਵਿੱਚ ਹਿਲਚੁਲ ਹੋ ਗਈ ਫਿਰ ਕੀ ਕਰਨਾ ਹੈ ਉਹਨੇ ਭੱਜਣਾ ਹੈ ਠੀਕ ਹੈ ਔਰ ਜਿਹੜੀ ਬਾਕੀ ਟੀਮ ਹੈ ਉਹਨੇ ਕੀ ਕਰਨਾ ਆ ਉਹਦੇ ਪਿੱਛੇ ਜਿਹੜੀ ਆ ਉਹ ਬੋਲ ਚਲਾਉਣੀ ਹੈ ਠੀਕ ਹੈ ਉਹਦੇ ਲੱਕ ਦੇ ਵਿੱਚ ਜਿਹੜੀ ਉਹ ਬੋਲ ਲਗਾਉਣੀ ਹੈ ਔਰ ਉਹਦੇ ਉਹਨੇ ਕੀ ਕਰਨਾ ਇਹਨੇ ਕੋਸ਼ਿਸ਼ ਕਰਨੀ ਹੈ ਕਿ ਉਹਨੇ ਕਿਸੇ ਨਾ ਕਿਸੇ ਤਰੀਕੇ ਜਿਹੜਾ ਆ ਉਹ ਇੱਟਾਂ ਜਿਹੜੀਆਂ ਨੇ ਉਹਨਾਂ ਨੂੰ ਜੋੜ ਕੇ ਰੱਖੇ ਠੀਕ ਹੈ ਬੱਚੇ ਮੈਨੂੰ ਤਾਂ ਇਹਨਾਂ ਚੀਜ਼ਾਂ ਬਾਰੇ ਇੰਨਾ ਜ਼ਿਆਦਾ ਨਹੀਂ ਪਤਾ ਬਟ ਤੁਹਾਡੇ ਪੇਰੈਂਟਸ ਨੂੰ ਜ਼ਰੂਰ ਪਤਾ ਹੋਏਗਾ ਉਹਨਾਂ ਨੂੰ ਜ਼ਰੂਰ ਪੁੱਛੋ ਇਹਨਾਂ ਗੇਮਸ ਬਾਰੇ ਠੀਕ ਹੈ ਹਾਸੇ ਰੋਸੇ ਬੇਪਰਵਾਹੀਆਂ ਬਚਪਨ ਦੇ ਇਹ ਹਿੱਸੇ ਆਈਆਂ ਹਾਸੇ ਰੋਸੇ ਕਹਿੰਦੇ ਹੱਸਣਾ ਰੋਣਾ ਜਿਹੜਾ ਆ ਇਹ ਬੇਪਰਵਾਹੀਆਂ ਨੇ ਸਾਨੂੰ ਟੈਨਸ਼ਨ ਕਿਸੇ ਚੀਜ਼ ਦੀ ਨਹੀਂ ਲੈਣੀ ਚਾਹੀਦੀ ਬਚਪਨ ਦੇ ਇਹ ਹਿੱਸੇ ਆਈਆਂ ਕਿ ਸਾਡੇ ਬਚਪਨ ਦੇ ਹਿੱਸੇ ਆਈਆਂ ਨੇ ਬਚਪਨ ਦੇ ਵਿੱਚ ਸਾਰੇ ਬੱਚੇ ਤੁਹਾਨੂੰ ਪਤਾ ਤੁਸੀਂ ਹੱਸਦੇ ਵੀ ਹੋ ਰੋਂਦੇ ਵੀ ਹੋ ਖੇਡਦੇ ਵੀ ਹੋ ਨਾ ਤੁਹਾਨੂੰ ਕੋਈ ਟੈਨਸ਼ਨ ਨਹੀਂ ਹੈ ਇਹ ਸਾਰੇ ਕੀ ਹੈ ਬਚਪਨ ਦੇ ਵਿੱਚ ਹੀ ਹੈ ਅੱਗੇ ਜਿਵੇਂ ਜਿਵੇਂ ਤੁਸੀਂ ਅੱਗੇ ਜਾਓਗੇ ਤੁਹਾਨੂੰ ਸਮਝ ਆਏਗੀ ਇਸ ਚੀਜ਼ ਦੀ ਖੇਡਣਾ ਇਕੱਠੇ ਕੋਈ ਰਹਿ ਨਾ ਜਾਵੇ ਬਾਕੀ ਅਲੋਪ ਹੋ ਗਈਆਂ ਖੇਡਾਂ ਕੀ ਰਹਿ ਗਿਆ ਬਾਕੀ ਕਹਿ ਰਿਹਾ ਖੇਡਣਾ ਇਕੱਠੇ ਆ ਜਿਸ ਤਰ੍ਹਾਂ ਮੰਨ ਲਓ ਤੁਹਾਡੇ ਕੋਈ 6-7 ਜਿਵੇਂ ਤੁਸੀਂ ਨੇਬਰ 'ਚੋ ਠੀਕ ਹੈ ਭੈਣ ਭਾਈ ਹੋ ਚਾਚੇ ਤਾਇਆਂ ਦੇ ਬੇਟੇ ਜਿਵੇਂ ਵੀ ਕਜ਼ਨ ਸਿਸਟਰ ਹੈ ਨਾ ਸਾਰੇ ਤੁਸੀਂ ਮੰਨ ਲਓ 6-7 ਜਾਣੇ ਹੋ ਤੁਸੀਂ ਸਾਰਿਆਂ ਨੇ ਸੋਚਣਾ ਕਿ ਅਸੀਂ ਸਾਰੇ ਇਕੱਠੇ ਹੀ ਖੇਡੀਏ ਹੈ ਨਾ ਕੋਈ ਇੱਕ ਵੀ ਜਾਣਾ ਵਿੱਚੋਂ ਮਿਸ ਨਾ ਕਰੇ ਠੀਕ ਹੈ ਕਹਿ ਰਿਹਾ ਖੇਡਣਾ ਇਕੱਠੇ ਕੋਈ ਰਹਿ ਨਾ ਜਾਵੇ ਬਗ ਕਿ ਅਸੀਂ ਪਿੱਛੇ ਕਿਸੇ ਨੂੰ ਨਹੀਂ ਛੱਡਣਾ ਅਸੀਂ ਸਾਰਿਆਂ ਨੇ ਇਕੱਠਿਆਂ ਨੇ ਖੇਡਣਾ ਹੈ ਬਟ ਹੁਣ ਤਾਂ ਇਹ ਚੀਜ਼ਾਂ ਅਲੋਪ ਹੋ ਗਈਆਂ ਨੇ ਪਿੱਛੇ ਕੀ ਰਹਿ ਗਿਆ ਹੈ ਖਾਣਾ ਖਾ ਕੇ ਰੁੱਤ ਸਿਆਲੇ ਜੁੜ ਜਾਣਾ ਖੇਡਣ ਲਈ ਸਾਰੇ ਉਹਨੇ ਕਿਹਾ ਖਾਣਾ ਖਾ ਕੇ ਮੀਨਸ ਰੋਟੀ ਖਾ ਕੇ ਅਸੀਂ ਆਪਣਾ ਖਾਣਾ ਖਾ ਕੇ ਰੁੱਤ ਸਿਆਲੇ ਮੀਨਸ ਜਦੋਂ ਸਿਆਲ ਹੁੰਦਾ ਹੈ ਠੰਡ ਹੁੰਦੀ ਹੈ ਠੀਕ ਹੈ ਉਦੋਂ ਕੀ ਕਰਨਾ ਖਾਣਾ ਖਾ ਕੇ ਜੁੜ ਜਾਣਾ ਖੇਡਣ ਲਈ ਸਾਰਿਆਂ ਨੇ ਠੀਕ ਹੈ ਸਾਰੇ ਜਾਣੇ ਇਕੱਠੇ ਹੋ ਜਾਣਾ ਠੀਕ ਹੈ ਮਾਂ ਕਹੇ ਬਸ ਕਰੋ ਹੋ ਗਈ ਹੈ ਰਾਤੀ ਅਲੋਪ ਹੋ ਗਈਆਂ ਖੇਡਾਂ ਕੀ ਰਹਿ ਗਿਆ ਬਾਕੀ ਕਿ ਜਦੋਂ ਸਾਰੇ ਜਣੇ ਖੇਡਣ ਲੱਗ ਜਾਂਦੇ ਨੇ ਅਤੇ ਜਿਹੜੇ ਉਹਨਾਂ ਦੇ ਮੰਮਾ ਨੇ ਬੱਚਿਆਂ ਦੇ ਉਹਨਾਂ ਨੂੰ ਕਹਿੰਦੇ ਨੇ ਕਿ ਬਸ ਕਰ ਜਾਓ ਹੁਣ ਰਾਤ ਹੋ ਚੁੱਕੀ ਹੈ ਕਾਫੀ ਹਨੇਰਾ ਹੋ ਚੁੱਕਿਆ ਵਾ ਹੁਣ ਬਸ ਕਰੋ ਠੀਕ ਹੈ ਅਲੋਪ ਹੋ ਗਈਆਂ ਖੇਡਾਂ ਕੀ ਰਹਿ ਗਿਆ ਬਾਕੀ ਕਿ ਸਾਰਾ ਕੁਛ ਤਾਂ ਅਲੋਪ ਹੋ ਗਿਆ ਹੁਣ ਖੇਡਣ ਵਾਸਤੇ ਦੇਖਣ ਵਾਸਤੇ ਜਿਹੜਾ ਕੀ ਰਹਿ ਗਿਆ ਖੇਡਣ ਵਾਸਤੇ ਵੀ ਦੱਸੋ ਕੀ ਰਹਿ ਗਿਆ ਠੀਕ ਹੈ ਬੇਟੇ ਸਾਡੀ ਪੋਇੰਟ ਸੀ ਆਈ ਥਿੰਕ ਤੁਹਾਨੂੰ ਸਾਰਿਆਂ ਨੂੰ ਇਹ ਪੋਇੰਟ ਇੰਟਰਸਟਿੰਗ ਲੱਗੀ ਹੋਏਗੀ ਔਰ ਬੱਚੇ ਆਈ ਥਿੰਕ ਮੈਨੂੰ ਇਹਨਾਂ ਇੰਨੀਆਂ ਪੂਰੀਆਂ ਗੇਮਸ ਬਾਰੇ ਡਿਟੇਲ 'ਚ ਨਹੀਂ ਪਤਾ ਠੀਕ ਹੈ ਤੁਸੀਂ ਆਪਣੇ ਪੇਰੈਂਟਸ ਨੂੰ ਜ਼ਰੂਰ ਪੁੱਛੋ ਉਹਨਾਂ ਨੂੰ ਜ਼ਰੂਰ ਪਤਾ ਹੋਏਗਾ ਔਰ ਉਹਨਾਂ ਨੂੰ ਇਕੱਲੀ ਇਕੱਲੀ ਗੇਮ ਬਾਰੇ ਪੁੱਛੋ ਕਿਹੜੀ ਕਿਵੇਂ ਖੇਡਦੇ ਨੇ ਠੀਕ ਹੈ ਅਗਰ ਹੋ ਸਕਿਆ ਤਾਂ ਆਈ ਥਿੰਕ
ਤੁਹਾਨੂੰ ਥੋੜ੍ਹਾ ਟਾਈਮ ਹੈ ਤੁਹਾਡੇ ਕੋਲ, ਅਗਰ ਤੁਸੀਂ ਥੋੜ੍ਹੇ ਦਿਨਾਂ ਨੂੰ ਸਕੂਲ ਆ ਰਹੇ ਹੋ ਤਾਂ ਤੁਸੀਂ ਇਹ ਗੇਮਸ ਜ਼ਰੂਰ ਖੇਲਿਓ ਘਰ, ਠੀਕ ਹੈ? ਆਪਣੇ ਜਿਹੜੇ ਨੇਬਰ ਤੁਹਾਡੇ ਕਜ਼ਨ ਸਿਸਟਰ ਹੋਣਗੇ ਉਹਨਾਂ ਨੂੰ ਨਾਲ ਲੈ ਕੇ ਇਹੋ ਜਿਹੀਆਂ ਗੇਮਸ ਖੇਲ ਲਿਓ, ਠੀਕ ਹੈ, ਜਿਹੜੀਆਂ ਤੁਸੀਂ ਖੇਲ ਸਕਦੇ ਹੋ। ਔਰ ਬੱਚੇ ਗੇਮ ਖੇਲਣ ਦੇ ਨਾਲ ਕੀ ਹੋਏਗਾ, ਤੁਹਾਡਾ ਸਰੀਰ ਫਿੱਟ ਰਹੇਗਾ ਪ੍ਰੋਪਰ, ਠੀਕ ਹੈ? ਤੁਸੀਂ ਜਿਹੜੇ ਤੁਹਾਡੀ ਜਿਹੜੀ ਆਈਸਾਈਡ ਵੀਕ ਹੁੰਦੀ ਹੈ ਨਾ ਫੋਨ ਚਲਾਉਂਦੇ ਨਾਲ, ਉਹ ਵੀ ਬਿਲਕੁਲ ਨਹੀਂ ਹੋਏਗੀ, ਤੁਹਾਡਾ ਮਾਇੰਡ ਵੀ ਫਰੈਸ਼ ਰਹੇਗਾ, ਠੀਕ ਹੈ? ਬੱਚੇ ਜਿਹੜੀ ਆਊਟਡੋਰ ਗੇਮ ਖੇਲਣ ਦੇ ਨਾਲ ਫਾਇਦੇ ਹੀ ਨਹੀਂ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੈ, ਠੀਕ ਹੈ? ਔਰ ਕੋਸ਼ਿਸ਼ ਕਰਿਆ ਕਰੋ ਕਿ ਆਊਟਡੋਰ ਗੇਮਸ ਜ਼ਰੂਰ ਖੇਲਿਆ ਕਰੋ, ਠੀਕ ਹੈ? ਬੱਚੇ ਇਹ ਸਾਡੀ ਪੋਇਮ ਸੀ। ਤੁਸੀਂ ਕੀ ਕਰਨਾ, ਇਹਦੇ ਜਿਹੜੇ ਸ਼ਬਦ ਅਰਥ ਨੇ ਉਹ ਲਿਖਣੇ ਨੇ, ਓਕੇ? ਇਹਦੇ ਜਿਹੜੇ ਸਪੀਕਿੰਗ ਸਕਿੱਲਸ, ਮੌਕ ਐਕਸਪ੍ਰੈਸ਼ਨ ਨੇ, ਉਹਨਾਂ ਦੀ ਆਡੀਓ ਬਣਾ ਕੇ ਸੈਂਡ ਕਰੋ, ਠੀਕ ਹੈ? ਔਰ ਬੱਚੇ ਤੁਸੀਂ ਸੈਕਿੰਡ ਕੰਮ ਕੀ ਕਰਨਾ ਹੈ, ਜਿਹੜੇ ਤੁਹਾਨੂੰ ਰਾਈਟਿੰਗ ਸਕਿੱਲ ਨੇ ਉਹਦੇ ਵਿੱਚ ਦੇਖੋ, ਤੁਹਾਨੂੰ ਟਿੱਕ ਦਾ ਕਰੈਕਟ ਨੇ, ਫਿਲਿੰਗ ਦਾ ਬਲੈਂਕਸ ਨੇ, ਟਰੂ ਔਰ ਫਾਲਸ ਹੈ, ਠੀਕ ਹੈ? ਬੱਚੇ ਤੁਸੀਂ ਸਾਰੀ ਪੋਇਮ ਪੜ੍ਹੀ ਹੈ, ਓਕੇ? ਤੁਸੀਂ ਇਹ ਜਿਹੜੇ ਆਰਾਮ ਨਾਲ ਕਰ ਸਕਦੇ ਹੋ, ਤੁਸੀਂ ਇਹ ਖੁਦ ਕਰਨੇ ਨੇ, ਠੀਕ ਹੈ? ਟਿੱਕ ਦਾ ਕਰੈਕਟ, ਫਿਲਿੰਗ ਦਾ ਬਲੈਂਕਸ, ਔਰ ਟਰੂ ਔਰ ਫਾਲਸ, ਬਸ ਤਿੰਨ ਹੀ ਚੀਜ਼ਾਂ ਬੁੱਕ ਦੇ ਉੱਪਰ ਕਰਨਾ ਹੈ। ਬੁੱਕ ਵਰਕ ਹੈ ਤੁਹਾਡਾ, ਠੀਕ ਹੈ? ਸਿਰਫ ਤੁਸੀਂ ਕੀ ਕਰਨਾ ਆ ਕਿ ਮੌਕ ਐਕਸਪ੍ਰੈਸ਼ਨ ਦੀ ਜਿਹੜੀ ਆ ਆਡੀਓ ਬਣਾ ਕੇ ਸੈਂਡ ਕਰਨੀ ਹੈ, ਔਰ ਜਿਹੜੇ ਇਹਦੇ ਸ਼ਬਦ ਅਰਥ ਨੇ ਤੁਸੀਂ ਉਹ ਆਪਣੀ ਨੋਟਬੁੱਕ 'ਤੇ ਲਿਖਣੇ ਨੇ, ਓਕੇ? ਠੀਕ ਹੈ ਬੇਟੇ, ਥੈਂਕ ਯੂ, ਹੈਵ ਅ ਨਾਈਸ ਡੇ।